रात 6-7 बजे के करीब जीरे थाने के मूहरे पंजाब रोडवेज की एक बस आके रुक जाती है। तो वह बिल्कुल बस में सड़क के विचकार लगा के उत्थे रोड जाम कर देंगे। इहदा कारण की दस्सिया गया कि रोडवेज के जिहड़े मुलाजम सी बस के कनैक्टर ड्राइवर उन्होंने वालों दस्सिया गया कि जिहड़ा एक बस के बैक साइड तो लिया के एक गड्डी वाले वालों गड्डी मारी गई ते उस तों बाद गड्डी भी उन्होंने आप मारी विच पिछों ते दूसरा बस के ड्राइवर ते कंडक्टर दे नाल जिहड़ी आ उह कुटमार भी की गई। तो जिहड़ी कुटमार आ उह दस्सिया गया कि जिहड़ा ड्राइवर सी उह जथेदार सी अमृतधारी सी ते उस दी केसां दी बेबदी भी सारी की गई। तो इस मौके जिहड़ा वड्डा हंगामा हो गया पर एन मौके ते आण के ही मौके ते आण के हलका विधायक श्री नरेश कटारिया ने सारे मौके नू चंगी तरह सांभिया। उन्होंने आण के पूरे मौके ते विश्वास दवाया अपने हाथ दे नाल परचा कटवाया ते नाल ही ये कहा कि दोषियों नू जिहड़ा वा वो सख्त तो सख्त सज़ा जिहड़ी मिलेगी। तो जिहड़ा इन दे नाल बेइंसाफी हुई है जिहड़ी धक्केशाही हुई आ ड्राइवर दे नाल उस नू इंसाफ दिता जाएगा। आओ तुहानू सुनाउणे आ ते दिखाउणे आ पूरी वारदात। कार मार के फिर जो थोड़ा अगे आए उन्होंने जाके कार दे नाल साडी गड्डी घेर ली। घेरन दे बाद चलो साडे भैणां भरावां विच बैठे जिन्होंने जाना सीगा जिहड़े साडे नाल सफर कर रहे हैं उन्होंने कहा कि आते चलो असीं गड्डी तोड़ ली। वह भी पिछे हट गए। थोड़ा अगे आए इन्होंने आपके बंदे बुलाए सीगे 10-12 असीं चौंक दे सवारी उतारन लगे इन्होंने फिर साडी गड्डी घेर ली। गड्डी घेरन दे बावजूद फिर भी सारे ने समझाया बुझाया चलो किसे इन्होंने भी जिहड़ा सानू नहीं किसे पासे जाणता हार के असीं हुण गड्डी थाने लाती। असीं जदों थाने आए तो एसओ साहब ने कहा भी तुसीं आपदी गड्डी लै जाओ। जदों असीं जाण लगे तो फिर उही बंदे एमएलए दा फोन करवा के इत्थे आ के धमकियां देण लग गए भी तुसीं कौन दे एसओ च कौन दा गड्डी तोड़न वाला जे अज मेरे गल पै सकदे आ मेरी वर्दी पार सकते हैं ड्यूटी के दौरान सरकारी मुलाजम जी मेरी वर्दी पार दे लो अमृतधारी बंदा मैं पग मेरी लाती नाले गड्डी दे विच वड़ के उत्ते जो गड्डी रोकी जाने के केरी तो उदो मेरे गल पै मेरी पग भी लाई मावा पिंड दी गल कड़ी जी ना कड़ी आन गिया बंदे पहचान दे तुसीं बंदे सामने आके पहचान लांगे उस वक्त नहीं लिया जी उस वक्त नहीं लिया नाम जो इतने आ गए कहते टप्पो जीरा टप्पण जाके फिर पता लगूगा दो बार घेरिया हाँ जी दो बार घेरिया जी किन्ने जाने सी पहला दो जने सी फिर जदों इत्थे चौंक सवारी लाई है उदो तकरीबन 10-15 जने सीगे शंकर दा नाम ही लिया जी। अच्छा फोन किया एसओ चुकाउण दे गड्डी तोरन वाले ਇਹ ਪਬਲਿਕ ਗੱਡੀ ਹੈ ਸਰਕਾਰੀ ਗੱਡੀ ਹੈ ਅੱਜ ਸਾਡੇ ਗੱਲ ਪੈ ਸਕਦੇ ਕੱਲ ਨੂੰ ਇਹਨਾਂ ਦੇ ਵੀ ਗੱਲ ਪੈ ਸਕਦੇ ਕਿੰਨੀਆਂ ਸਵਾਰੀਆਂ ਨਾਲ ਜਿਹੜੀਆਂ ਬੀਬੀਆਂ ਅੰਦਰ ਸੀ ਨਾ ਇਹਨਾਂ ਦੇ ਵਿਆਹ ਕਿਉਂ ਲੈ ਜਾਣ ਮੇਰੇ ਕੋਲ ਜੀ ਬੀਬੀਆਂ ਨੇ ਉਹ ਕਹਿੰਦੀਆਂ ਵੀ ਉਹ ਗੰਦੀ ਗਾਲ ਕੱਢੀ ਹੈ ਉਹ ਗੰਦੀ ਗਾਲ ਕੱਢੀ ਕਹਿੰਦੇ ਜਿਹੜੀ ਸੁਣੀ ਨਹੀਂ ਜਾ ਸਕਦੀ ਹੁਣ ਮੈਨੂੰ ਸਮਝ ਇਸ ਗੱਲ ਦੀ ਨਹੀਂ ਆ ਰਹੀ ਵੀ ਅੱਜ ਮੈਂ ਮੀਡੀਆ ਦੇ ਵਿੱਚ ਇੱਕ ਸਵਾਲ ਰੱਖਣਾ ਚਾਹੁੰਦਾ ਹਾਂ ਵੀ ਸਰਕਾਰੀ ਬੱਸ ਨੂੰ ਘੇਰਨਾ ਛੋਟਾ ਗਣਾ ਆ ਨੰਬਰ 2 ਦੋ ਵਾਰੀ ਘੇਰਨਾ ਨੰਬਰ 3 ਦੇ ਉੱਪਰ ਡਰਾਈਵਰ ਦੇ ਗਲ ਪੈਣਾ 98 ਸਵਾਰੀਆਂ ਨੇ ਤੇ ਸਵਾਰੀਆਂ ਦੇ ਸਾਹਮਣੇ ਗੰਦੀਆਂ ਗਾਲਾਂ ਕੱਢਣੀਆਂ ਅਮਰਧਾਰੀ ਬੰਦੇ ਦੀ ਪੱਗ ਨੂੰ ਖੱਤ ਪਾਉਣਾ ਵਰਦੀ ਨੂੰ ਪਾੜਨਾ ਮੈਂ ਇੱਥੇ ਪੁਲਿਸ ਨੂੰ ਵੀ ਪੁੱਛਦਾ ਪਿਆ ਸਾਂ ਮੈਂ ਕਿਹਾ ਵੀ ਜੇ ਤੁਹਾਡੀ ਵਰਦੀ ਨੂੰ ਖੱਤ ਪੈ ਜਾਵੇ ਤੇ ਤੁਸੀਂ ਇਹ ਗੱਲ ਕਹਿੰਦੇ ਸਰਕਾਰੀ ਵਰਦੀ ਨੂੰ ਹੱਥ ਪਿਆ ਤੇ ਕੀ ਗੱਲ ਇਹਦੀ ਸਰਕਾਰੀ ਵਰਦੀ ਨਹੀਂ ਸੀ ਇਹ ਅਮਰਧਾਰੀ ਬੰਦਾ ਨਹੀਂ ਹੈ ਇਹਦੀ ਪੱਗ ਨੂੰ ਖੱਤ ਪਿਆ ਸੀ ਦਾੜੀ ਨੂੰ ਹੱਥ ਪਾਇਆ 295 ਨਹੀਂ ਬਣਦੀ ਪਈ ਉਹ ਕਹਿੰਦੇ ਜੀ 295 ਡੀਐਸਪੀ ਲਾ ਸਕਦਾ ਹੋਰ ਕਿਸੇ ਕੋਲ ਨਹੀਂ ਲੱਗਣੀ ਜੀ ਆ ਹੁਣ ਮੈਂ ਚਾਹਾਂਗਾ ਵੀ ਆ ਜਿਹੜੀਆਂ ਬੀਬੀਆਂ ਨੇ ਨਾ ਬੀਬੀਆਂ ਭੈਣਾਂ ਦੇ ਬਿਆਨ ਲਓ ਇਹ ਕਹਿੰਦੀਆਂ ਵੀ ਇੰਨੀਆਂ ਗੰਦੀਆਂ ਗੱਲਾਂ ਕੱਢੀਆਂ ਜਿਹੜੀਆਂ ਸੁਣੀਆਂ ਨਹੀਂ ਜਾ ਸਕਦੀਆਂ ਹਾਂਜੀ ਨਹੀਂ ਗੰਦੀ ਗੱਲ ਕੋਈ ਮਾਰਗਾ ਨਾ ਲੈ ਜਾਵੇ ਤਾਂ ਨਾ ਵਾਟੇ ਤਾਂ ਜੀ ਇੱਕ ਇੱਕ ਕਰਕੇ ਬੋਲੋ ਹਾਂਜੀ ਬੋਲੋ ਜੀ ਇੱਕ ਕਰਕੇ ਆਪਾਂ ਇਹ 0 ਲੈ ਲਓ ਬਿਆਨ ਪਹਿਲਾਂ ਜੀ ਇਹਨਾਂ ਨੇ ਨਾ ਮਤਲਬ ਬਹੁਤ ਗਲਤ ਸ਼ਬਦਾਵਲੀ ਬੋਲੇ ਡਰਾਈਵਰ ਸਾਹਿਬ ਬਹੁਤ ਗਲਤ ਬੋਲੀ ਬੱਸ ਵੀ ਇਹਨਾਂ ਨੇ ਆਪ ਪਿੱਛੋਂ ਮਾਰੀ ਗਲਤੀ ਇਹਨਾਂ ਦੀ ਹੈ ਫਿਰ ਇਹ 2 ਵਾਰ ਬੱਸ ਰੋਕੀ ਉਹ ਤਾਂ ਵਿਚਾਰਾ ਸ਼ਰੀਫ ਬੰਦਾ ਇਹੀ ਕਹਿ ਰਿਹਾ ਸੀਗਾ ਵੀ ਮੈਂ ਜੀਰੇ ਜਾ ਕੇ ਗੱਲ ਕਰ ਲੈਂਦੇ ਫਿਰ ਜੀਰੇ ਬੱਸ ਦਾ ਡਰਾਈਵਰ ਕਹਿ ਰਿਹਾ ਹਾਂਜੀ ਇਹੀ ਕਹਿ ਰਿਹਾ ਸੀਗਾ ਉਹ ਵਿਚਾਰਾ ਬੋਲਿਆ ਨਹੀਂ ਉਹਨੇ ਕੁਝ ਵੀ ਨਹੀਂ ਕਿਹਾ ਉਹਨੇ ਕਿਹਾ ਚਲੋ ਮੇਰੀ ਗਲਤੀ ਹੈ ਤੇ ਕੋਈ ਗੱਲ ਨਹੀਂ ਕਿ ਆਪਾਂ ਜੀਰੇ ਰੁਕਣੇ ਆ ਗਾਲਾਂ ਕੱਢੀਆਂ ਜੀ ਗਾਲਾਂ ਕੱਢ ਰਹੇ ਸੀ ਹੁਣੇ ਕੁਝ ਸੁਣਿਆ ਮਿਲਿਆ ਸੀਗਾ ਵੀ ਇਸ ਤਰ੍ਹਾਂ ਕਰਕੇ
पंजाब रोडवेज की बस है जी सरकारी ਉਹਦੇ ਪਿੱਛੇ ਕਿਸੇ ਨੇ ਲਿਆ ਕੇ ਐਲਟੋ ਗੱਡੀ ਮਾਰੀ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਵੀ ਉਹਨਾਂ ਦੇ ਡਰਾਈਵਰ ਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਤੇ ਡਰਾਈਵਰ ਜੀ ਨੇ ਉਦੋਂ ਮਾਫੀ ਮੰਗ ਕੇ ਉੱਥੋਂ ਜਾਨ ਛਡਾ ਲਈ ਚਲੋ ਕੰਪਰੋਮਾਈਜ਼ ਹੋ ਗਿਆ ਉਸ ਤੋਂ ਬਾਅਦ ਕਿਉਂਕਿ ਪਿੱਛੇ ਗੱਡੀ ਮਾਰੀ ਆ ਨਾ ਇਹਦੀ ਕੀ ਗਲਤੀ ਪਿੱਛੇ ਕੀ ਹੋਈ ਜਾਂਦਾ ਹੁਣ ਇਹ ਥੋੜੀ ਵੀ ਪਿੱਛੇ ਨੂੰ ਕੋਈ ਵੀ ਆਣ ਕੇ ਮਾਰ ਦੇਵੇ ਤੇ ਉਹਦੀ ਗਲਤੀ ਇਹਨਾਂ ਦੀ ਥੋੜੀ ਆ ਉਸ ਤੋਂ ਅੱਗੇ ਆਣ ਕੇ ਇਹ ਜੀਰੇ ਆ ਗਏ ਇਹਨਾਂ ਨੇ ਗਾਂ ਜਾਣਾ ਸੀਗਾ ਤੇ ਸਵਾਰੀਆਂ ਵੀ ਪੂਰੀਆਂ ਭਰੀਆਂ ਹੋਈਆਂ ਸਵਾਰੀਆਂ ਪੂਰੀ ਬੱਸ ਭਰੀ ਹੋਈ ਸੀ ਤੇ ਜੀਰੇ ਆਣ ਕੇ 8-10 ਮੁੰਡੇ ਲਿਆ ਕੇ ਗੱਲ ਪੈ ਗਏ ਇਹਨਾਂ ਦੇ ਇਹਨਾਂ ਦਾ ਕੁੱਟਮਾਰ ਕੀਤੀ ਵਰਦੀ ਪਾੜਤੀ ਇਹੋ ਜਿਹਾ ਘਟੀਆ ਹਰਕਤ ਕੀਤੀ ਆ ਜਿੰਨੇ ਵੀ ਕੀਤੀ ਆ ਬਹੁਤ ਮਾੜੀ ਗੱਲ ਆ ਬਹੁਤ ਨਿੰਦਣਯੋਗ ਆ ਇੱਕ ਤਾਂ ਚੋਰ ਨਾਲੇ ਚਤਰ ਨਾਲੇ ਤਾਂ ਤੂੰ ਉਹਦੇ ਮਗਰ ਲਿਆ ਕੇ ਗੱਡੀ ਮਾਰਤੀ ਆ ਤੇ ਉਲਟਾ ਤੂੰ ਨਾਲੇ ਕੁੱਟਦਾ ਪਿਆ ਵਾ ਦੋ ਵਾਰ ਕੁੱਟ ਮਾਰਿਆ ਹਾਂਜੀ ਦੋ ਵਾਰੀ ਕੁੱਟਿਆ ਹੁਣ ਇੱਥੇ ਪਰਚਾ ਦਰਜ ਹੋਇਆ ਪਰਚਾ ਦਰਜ ਹੋ ਗਿਆ ਵਾ ਸਵੇਰੇ ਐਸ ਐਚ ਓ ਨੂੰ ਕਹਿਤਾ ਵੀ 10 ਵਜੇ ਤੋਂ ਪਹਿਲਾਂ ਜਿਹੜੇ ਵੀ ਬੰਦੇ ਹੈਗੇ ਅੰਦਰ ਹੋਣੇ ਚਾਹੀਦੇ ਆ ਜਿੱਥੋਂ ਮਰਜ਼ੀ ਲਿਆ ਪਤਾ ਕਰਕੇ ਜਦੋਂ ਕਿਤੇ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤੇ ਬਾਈ ਜੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਦੋਂ ਕੰਪਰੋਮਾਈਜ਼ ਹੋ ਗਿਆ ਤੇ ਫਿਰ ਦੁਬਾਰਾ ਤੁਹਾਡਾ ਮਤਲਬ ਨਹੀਂ ਸੀ ਬਣਦਾ ਦੋਸ਼ੀ ਕਹਿ ਰਹੇ ਨੇ ਵੀ ਕਟਾਰੀਆ ਸਾਹਿਬ ਦੇ ਅਸੀਂ ਖਾਸ ਬੰਦੇ ਆ ਬਾਈ ਜੀ ਹੁਣ ਵੇਖੋ ਪਤਾ ਕੀ ਆ ਮੇਰਾ ਤਾਂ ਸਾਰਾ ਇਲਾਕਾ ਹੀ ਆ ਕਿਸੇ ਨੇ ਵੋਟ ਪਾਈ ਕਿਸੇ ਨੇ ਨਹੀਂ ਪਾਈ ਮੈਂ ਵਾਰੀ ਵਾਰੀ ਇਹ ਗੱਲ ਕਹਿੰਦਾ ਹੁੰਦਾ ਵਾ ਵੀ ਭਰਾਓ ਕਿਸੇ ਨੇ ਪਾਈ ਜਿਹਨੇ ਨਹੀਂ ਵੀ ਪਾਈ ਜਦੋਂ ਮਰਜ਼ੀ ਮੇਰੇ ਕੰਮ ਕੋਈ ਵੀ ਆਓ ਮੇਰੇ ਕੋਲੇ ਕੰਮ ਵਾਸਤੇ ਮੇਰੇ ਦਰਵਾਜ਼ੇ ਹਮੇਸ਼ਾ ਖੁੱਲੇ ਆ ਪਾਰਟੀ ਤੋਂ ਉੱਪਰ ਉੱਠ ਕੇ ਮੈਂ ਇਲਾਕੇ ਦੀ ਸੇਵਾ ਕਰ ਰਿਹਾ ਨਾਲ ਮੈਂ ਇਹ ਵੀ ਲਫ਼ਜ਼ ਕਹਿੰਦਾ ਵੀ ਭਰਾਓ ਮੈਂ ਚੌਕੀਦਾਰ ਆ ਤੁਹਾਡੇ ਪੈਸਿਆਂ ਦਾ ਖਜ਼ਾਨਾ ਭਰਦਾ ਤੁਹਾਡੇ ਪੈਸਿਆਂ ਨਾਲ ਉਹਦੇ ਵਿੱਚੋਂ ਮੈਨੂੰ ਤਨਖਾਹ ਮਿਲਦੀ ਆ ਤੇ ਮੈਂ ਭਰਾਓ ਤੁਹਾਡਾ ਚੌਕੀਦਾਰ ਆ ਜਦੋਂ ਮਰਜ਼ੀ ਇਹ ਨਹੀਂ ਕੋਈ ਗੱਲ ਕਿਸੇ ਨੇ ਵੋਟ ਦਾ ਕੋਈ ਮਤਲਬ ਨਹੀਂ ਅੱਜ ਤੱਕ ਕੋਈ ਕਹਿ ਦੇਵੇ ਵੀ ਮੈਂ ਵੋਟਾਂ ਦੀ ਗੱਲ ਕੀਤੀ ਹੋਵੇ ਮੇਰੇ ਵਾਸਤੇ ਸਾਰੇ ਇੱਕੋ ਦੋਸ਼ੀਆਂ ਵੱਲੋਂ ਤੁਸੀਂ ਕੋਈ ਨਹੀਂ ਫੋਨ ਕੀਤਾ ਨਾ ਮੈਂ ਨਾ ਕੋਈ ਫੋਨ ਕਰਨਾ ਨਾ ਮੈਂ ਆਪ ਜਾ ਕੇ ਮੈਂ ਐਸਐਚਓ ਸਾਹਿਬ ਨੂੰ ਕਹਿੰਦਾ ਗਾਂ ਕੱਲ ਨੂੰ ਤਾਂ ਨਹੀਂ ਕੋਈ ਕਾਰਵਾਈ ਤੁਸੀਂ ਦੋਸ਼ੀਆਂ ਦਾ ਕਿਸੇ ਸਾਥ ਦੋਗੇ ਮੈਂ ਕਹਿੰਦਾ ਭਾਵੇਂ ਮੇਰਾ ਕੋਈ ਹੋਵੇ ਭਾਵੇਂ ਰਿਸ਼ਤੇਦਾਰ ਹੋਵੇ ਭਰਾ ਹੋਵੇ ਮੈਂ ਬਿਲਕੁਲ ਇਹ ਕੰਮ ਨਹੀਂ ਬਰਦਾਸ਼ਤ ਕਰਾਂ ਮੈਂ ਤਾਂ ਆਪਦੇ ਭਰਾਵਾਂ ਨੂੰ ਵਾਰੀ ਵਾਰੀ ਕਈ ਵਾਰੀ ਕਿਹਾ ਕਿਤੇ ਵੇਖਿਆ ਜੇ ਕਿਤੇ ਗੱਲ ਦੇ ਵਿੱਚ ਆਣ ਕੇ ਵੀ ਮੇਰਾ ਸਾਡਾ ਭਰਾ ਐਮਐਲਏ ਆ ਕੋਈ ਪੰਗਾ ਲੈ ਲਿਆ ਮੈਂ ਨਹੀਂ ਜੇ ਤੁਹਾਡੇ ਨਾਲ ਖੜਨਾ ਫਿਰ ਨਾ ਕੱਲ ਨੂੰ ਆਖਿਆ ਜੀ ਤੇ ਮੈਂ ਇਹ 10 ਵਜੇ ਤੱਕ ਇਹਨਾਂ ਨੂੰ ਕਹਿ ਦਿੱਤਾ ਐਸਐਚਓ ਸਾਹਿਬ ਉਹ ਬੰਦੇ 10 ਵਜੇ ਤੱਕ ਅੰਦਰ ਹੋਣੇ ਚਾਹੀਦੇ ਆ ਜੀ ਸਰਬ ਜੋ ਬਣਦੀ ਕਾਰਵਾਈ ਆ ਉਹ ਕਰਾ ਕੇ ਛੱਡੂਗਾ ਭਾਵੇਂ ਕੋਈ ਹੋਣ ਮੈਨੂੰ ਕੋਈ ਮਤਲਬ ਨਹੀਂ ਇਸ ਗੱਲ ਦਾ ਇਹ ਥੋੜੀ ਆ ਮੈਂ ਭਾਈ 7 ਸਾਲ ਵਾਸਤੇ ਸਫ਼ਰ ਕਰਦਾ ਰਿਹਾ ਤਕਰੀਬਨ ਮੇਰੇ ਸਾਰੇ ਮਾਨ ਤਾਨ ਕਰਦੇ ਜਿੰਨੇ ਵੀ ਡਰਾਈਵਰ ਕਨੈਕਟਰ ਆ ਤਕਰੀਬਨ ਮੇਰੇ ਖਿਆਲ ਆ ਵੀ 80% ਮੈਨੂੰ ਰੋਡਵੇਜ ਦੇ ਡਰਾਈਵਰ ਕਨੈਕਟਰ ਜਾਣਦੇ ਆ ਆ ਮਗਰਲੇ 7 ਸਾਲ ਮੈਂ ਜਾਂਦਾ ਰਿਹਾ ਮੈਨੂੰ ਮਾਨ ਤਾਨ ਦਿੰਦੇ ਰਹੇ ਮੈਂ ਕਿਉਂ ਭੁੱਲਾਂ ਹਰ ਮੈਨੂੰ ਉੱਥੇ ਇੱਜ਼ਤ ਮਾਨ ਦੇਣਾ ਜਿੱਥੇ ਵੀ ਪਾਣੀ ਤਾਣੀ ਪੁੱਛਣਾ ਚਾਹ ਨਾਲ ਪਿਆਉਣੀ ਹਰ ਤਰ੍ਹਾਂ ਤਾਂ ਮੈਂ ਉਹਨਾਂ ਦਾ ਭਾਈ ਸਾਨਮੰਦ ਆ ਤੇ ਨਾਲੇ ਸਾਡਾ ਜਾਂ ਤਾਂ ਵੇੜਾ ਕੋਈ ਗਲਤੀ ਆ ਫੇਰ ਆ ਇਹਦਾ ਦੀ ਕੋਈ ਗਲਤੀ ਨਹੀਂ ਫੇਰ ਕਿਉਂ ਇਹੋ ਬੱਸਾਂ ਕੱਲ ਤੁਹਾਡੀ ਰੈਲੀ ਜਾ ਰਹੀਆਂ ਪਟਿਆਲੇ ਜੀ ਮੈਂ ਕਹਿੰਦਾ ਜੀ ਬਿਲਕੁਲ ਮੈਂ ਉਸ ਬੰਦਿਆਂ ਨੂੰ ਅੰਦਰ ਦਵਾ ਕੇ ਰਹੂੰਗਾ ਵਿਧਾਨ ਸਭਾ ਹਲਕਾ ਜੀਰੇ ਦੀ ਹਰ ਇੱਕ ਗਤੀਵਿਧੀ ਜਾਣਨ ਲਈ ਜੁੜੇ ਰਹੋ ਤਪਦਾ ਸੱਚ ਨਿਊਜ਼ ਨਾਲ